लोकी जंगलां दे वेच जांदे आ परमेश्वर दी बंदगी करन, लोकी अपने आप नू किन्ने किन्ने साल अड्ड करदे आ परमेश्वर दी बंदगी करन नू, लोकी रोज घरां दे दीवे जलाउंदे आ परमेश्वर दी बंदगी करन नू, लोकी भिन्न भिन्न तरीके लभदे आ कि परमेश्वर दी असीं किद्दां टोलीए कि किद्दां सानू परमेश्वर मिल जावे। पर मैं तुहानू दसना चाहुंदा तुसीं उहनू टोलदे पर उह तुहानू टोलदा आ। परमेश्वर दा आत्मा चाहुंदा आ कि ओ कल्ले कल्ले शरीर दे अंदर वास करे। की चाहुंदा परमेश्वर दा आत्मा? कि हर एक शरीर दे अंदर वास करे। पर जेड़ा परम धाम दा आत्मा आ, जेड़ा परमेश्वर दा आत्मा आ, ओ चाहुंदा आ कि जेड़ा साडा शरीर आ ओदा मंदर बन जावे। जदों असीं बंदगी करिए अपने शरीर दे अंदरों करिए। बाइबल दी यही सिख्या आ। जे बाइबल दी ऐदा सिख्या ना दित्ती गई हुंदी, अज कईआं लोकां ने बाइबल नूं वी मत्था टेकणा सी। पर जिदा बाइबल सानूं सिखाउंदी आ की चाहुंदा कि दसदी कि परमेश्वर दा आत्मा सानूं लभदा आ। जेड़ा भी दिल परमेश्वर दे आत्मा दे लई खुल्ला होवे, परमेश्वर दा आत्मा ओहदे विच उतर जांदा। ਇਹ ਕਿਸੇ ਧਰਮ ਨਾਲ ਰਿਲੇਟ ਨਹੀਂ ਕਰਦਾ ਕਿ ਮਸੀਹਾ ਨੂੰ ਹੀ ਮਿਲਦਾ। ਇਹ ਕਿਸੇ ਜਾਤੀ ਨਾਲ ਰਿਲੇਟ ਨਹੀਂ ਕਰਦਾ ਕਿ ਫਲਾਨੀ ਜਾਤ ਨੂੰ ਹੀ ਮਿਲਦਾ। ਜਦੋਂ ਪ੍ਰਭੂ ਯੇਸ਼ੂ ਮਸੀਹ ਤੋਂ ਪਹਿਲੇ ਦਾ ਸਮਾਂ ਸੀ, ਉਦੋਂ ਵੀ ਕਈ ਨਬੀਆਂ ਦੇ ਉੱਤੇ, ਕਈ ਲੋਕਾਂ ਦੇ ਉੱਤੇ ਪਰਮੇਸ਼ਵਰ ਦਾ ਆਤਮਾ ਉਤਰਦਾ ਹੁੰਦਾ ਸੀ। ਪਰ ਉਸ ਸਮੇਂ ਦੇ ਵਿੱਚ ਕੁਝ ਕੁ ਸਮੇਂ ਲਈ ਉਤਰਦਾ ਸੀ, ਉਹਨਾਂ ਨੂੰ ਵਚਨ ਦਿੰਦਾ ਸੀ, परमेश्वर की बाणी आउंदी सी ते ओह चल जांदा हुंदा सी। पर अज साडे नाल की आ कि परमेश्वर दा आत्मा इक्को वारी उतरिया ते साडे विच सदा लई ठहरन दे लई रुक गया। जदों असीं स्वर्ग नूं जाणा आ, जिहड़ा स्वर्ग दा वीजा आ, इही परमेश्वर दा आत्मा आ। जिहदे कोल परमेश्वर दा आत्मा ना होया ओह स्वर्ग राज दे विच कदी वी वड़ नहीं सकदा। बड़े लोग की आ, मैं इत्थे ही सौंदा च, क्योंकि आपां पंजाबी कल्चर तो मैं भी इहदे विच जम्मिया पलिया वड्डिया होया। मैनूं पता बड़े लोग इदां कहिंदे आ कि जिउंदे जी मारना आ। जिउंदे जी पता कितना मार हुंदा आ? जिउंदे जी पता कितना मार हुंदा? जदों परमेश्वर दा आत्मा सानूं कुछ करन नूं कवे असीं करदे आ। असीं बलिदान चढ़ाउंदे आ, असीं कुछ होर करना चाहुंदे हुंदे आ, परमेश्वर दा आत्मा कुछ होर कहिंदा। पर असीं अपनी इच्छा नूं छड्ड के परमेश्वर दी इच्छा नूं पूरिया करिए, कवे भी आ लै मैं इत्थे मर गया ते आ परमेश्वर दे विच जी पिया। ऐदां जीउंदे जी मर हुंदा। जिहड़ा जीउंदे जी मरना उहनूं इह हुंदा आ कि जिहड़ियां साडियां इच्छा, जिहड़ियां गलत इच्छा परमेश्वर दे अनुकूल नहीं गईआं, उहनां इच्छावां नूं छड्ड दईए ते उन्हां इच्छावां नूं फड़िए जिहड़ियां परमेश्वर चाहुंदे आ कि असीं अपनी जिंदगी दे विच आह कम करिए। इहनूं कहिंदे जीउंदे जी मर जाणा, भाव असीं अपनी इच्छा नूं त्यागिआ ते परमेश्वर दी इच्छा नूं फड़ लिआ। इहनूं कहिंदे जीउंदे जी बंदा मर गिआ। कहिंदे आह देखो बंदा बदल ही गिआ, पहलां इदां दा सी हुण इदां दा हो गिआ। भाव पहलां अपने विच जीउंदा सी, भाव पहला ओ चुगली करदा सी, कड़ूस छड्डदा सी, लोकां नाल कहिंदा सी, किसे दी निंदिया करदा सी, उहनां दी पिट्ठ पिछे उहनां नूं माड़ा कहिंदा सी। पर हुण उहने इस शरीर दे कम्मां नूं छड्ड के हर वेले बंदगी च लग्गिया रहिंदा। कहिंदा बंदा अपने आप च मर गिआ ते यीशु मसीह दे विच जी उठिआ। ओ जीउंदे जी मर गिआ, इहनूं कहिंदे जीउंदे जी मर जाणा। भाव अपने लिए जीवन स्पेंड नहीं करना, असीं किहदे लई करना? परमेश्वर दे लई। अपने आप लई नहीं जीवना, पर किहदे लई जीवना? परमेश्वर दे लई। इह परम धाम दा आत्मा सानूं इही चीजां सिखाउंदा, इही परमात्मा सानूं इदां ही सिखाउंदा कि असीं जीउंदे जी मरना कितना। प्रभु यीशु मसीह अपने चेलिआं नूं कहिंदा, कहिंदा मैं अपने पिता दे कोल जाणा आ, ओहदे कोलों मंगूंगा कि ओह तुहाडे लई दूजा सहायक घल्लेगा, भाई ओह सदा तुहाडे संग रहे। इक इदां दा आत्मा जिहड़ा सदा साडे संग रहिंदा, हमेशा लई।
एक दिन लई नहीं जदों असीं खुशी चा उदों ही नहीं जदों असीं गमी चा उदों ही नहीं जदों असीं मोटर ते जाने जां कम्मां ते जाने उदों ही नहीं पर कदों हमेशा। पहला मेरे विचार हुंदी सी कि जदों मैं बाथरूम दे अंदर जाना मैं वाशरूम दे अंदर जाना आ मैं परमेश्वर दा नाम नहीं लै सकदा क्योंकि मैनू लगता हुंदा ही जेड़ा मेरा वेस्ट है मैं वह गंदगी कढ़न जाना आ। पर परमेश्वर दा शरीर नू नहीं देखदा। परमेश्वर दा कनैक्शन किथे हुंदा? आत्मा दे नाल। परमेश्वर दा कनैक्शन किथे आ? आत्मा दे नाल। जदों साडा आत्मा ते परमेश्वर दा आत्मा आपस विच कनैक्ट हो जांदे आ ते परमेश्वर साडे विच वास करदा। दोनों आत्मे जदों आपस विच कनैक्ट हो जांदे आ असीं उहदे विच रहण लग पैंदे आ ते उह साडे विच रहण लग पैंदा। असीं इक दूजे दे विच वड़ जांदे आ। किद्दां हो जांदे आ? एक दूजे दे विच वड़ जांदे आ। फिर साडा आत्मा परमेश्वर दा आत्मा आपस विच गल्लां वी करदे। जदों पहला कुरंथियों दा 14वां चैप्टर आपां पढ़दे आ कहिंदा जदों मनुख गैर भाषा बोलदा उहदा आत्मा ते परमेश्वर दा आत्मा आपस विच गल्लां करदे आ। पवित्र आत्मा साडा की आ? सहायक। देखो इह किड्डा वड्डा सहायक आ। भाव परमात्मा आत्मा परम धाम दा आत्मा जिहड़ा साडे अंदर आ इह साडा सहायक आ। जिहड़ा इस जग दे विच शैतान आ जिहड़ा बंदे नूं भरमाउंदा जिहड़ा उहनूं लुटदा जिहड़ा उहनूं खज्जल करदा जिहड़ा बिमारियां सुटदा इह उहनां सारिआं दे नालों ही वड्डा आ। जदों कोल पवित्र आत्मा आ उहदे कोल अधिकार आ इहनां सारिआं अंधकोर दीआं ताकतां दे उत्ते। जिहदे कोल परमेश्वर दा आत्मा आ उहदे कोल अधिकार आ हरेक बदरूह दे उत्ते हरेक जिन्नी भी किद्दां कहीए जिन्नियां भी भैड़ियां शक्तियां आ दुनिया दे उत्ते काम करदियां उस बंदे दे कोल अधिकार आ जांदा उहदे उत्ते क्योंकि जिहड़ा साडे कोल आत्मा उस आत्मा नालों किते ही वड्डा। साडे कोल जिहड़ा आत्मा परम धाम दा आत्मा दुष्ट आत्मिआं नालों वड्डा आ। इहदे नालों वड्डा दूजा कोई आत्मा नहीं गा। इहदे नालों वड्डा कोई दूजा आत्मा नहीं गा। पवित्र आत्मा साडा सच्चाई दा आत्मा है। इह की आ? सच्चाई दा आत्मा। जदों मैं पवित्र आत्मा बारे सोचदा सी इस मैसेज नूं लिखदा सी मैं कि पवित्र आत्मा किहो जिहा हो पवित्र आत्मा बारे मैं कि इहदी किद्दां दी शकल हो ਇਹ ਕਿਹੋ ਜਿਹੀ ਦੇਖ ਰੱਖਦਾ ਹੋ ਇਹ ਕਿੱਦਾਂ ਕੰਮ ਕਰਦਾ ਹੋ। ਮੈਂ ਬਾਈਬਲ ਦੇ ਵਿੱਚੋਂ ਨਹੀਂ ਸੀ ਪੜ੍ਹਨਾ ਚਾਹੁੰਦਾ ਕਿਉਂਕਿ ਮੈਂ ਆਪ ਅੰਤਰ ਧਿਆਨ ਹੋਣਾ ਚਾਹੁੰਦਾ ਸੀ ਮੈਂ ਸਿੱਖਣਾ ਚਾਹੁੰਦਾ ਸੀ ਕਿ ਇਹ ਮੇਰੇ ਉੱਤੇ ਕੀ ਪਰਮੇਸ਼ਰ ਭੇਤ ਖੋਲਦਾ ਇਹਦੇ ਬਾਰੇ ਤੇ ਮੈਂ ਸਿੱਖਿਆ ਕਿ ਮੈਂ ਫਿਰ ਉਹਨਾਂ ਨੂੰ ਲਿਖ ਲਿਆ ਇਹ ਸੁਪਰ ਨੈਚੁਰਲ ਆ। ਇਹ ਕੀ ਆ? ਇਹ ਇੱਕ ਨੈਚੁਰਲ ਚੀਜ਼ ਜੀ ਨਹੀਂ ਹੁੰਦੀ ਇਹਦੇ ਨਾਲ ਇੱਕ ਆਮ ਜੀਆਂ ਚੀਜ਼ਾਂ ਨਹੀਂ ਇਹਦੇ ਨਾਲ ਹੁੰਦੀਆਂ। ਇਹਦੇ ਨਾਲ ਕਿਹੜੀਆਂ ਚੀਜ਼ਾਂ ਹੁੰਦੀਆਂ? ਸੁਪਰ ਨੈਚੁਰਲ ਚੀਜ਼ਾਂ ਹੁੰਦੀਆਂ ਕਿਉਂਕਿ ਜਦੋਂ ਮੈਂ ਯੇਸ਼ੂ ਮਸੀਹ ਵੱਲ ਦੇਖਦਾ ਯੇਸ਼ੂ ਮਸੀਹ ਦਾ ਜਨਮ ਵੀ ਕੁਆਰੀ ਦੇ ਕੁੱਖੋਂ ਪੈਦਾ ਹੋਇਆ ਤੇ ਉਹ ਵੀ ਸੁਪਰ ਨੈਚੁਰਲ ਸੀ। ਜਦੋਂ ਮੈਂ ਪਵਿੱਤਰ ਆਤਮਾ ਵੱਲ ਵੇਖਦਾ ਮੇਰਾ ਧਿਆਨ ਯੇਸ਼ੂ ਮਸੀਹ ਵੱਲ ਜਾਂਦਾ। ਜਦੋਂ ਆਪਾਂ ਯੂਹੰਨਾ 14:16 ਪੜ੍ਹੀ ਉਹਦੇ ਵਿੱਚ ਕੀ ਲਿਖਿਆ? ਕਹਿੰਦਾ ਮੈਂ ਤੁਹਾਡੇ ਲਈ ਦੂਜਾ ਸਹਾਇਕ ਕੱਲੂੰਗਾ। ਭਾਵ ਪਹਿਲਾ ਸਹਾਇਕ ਵੀ ਕੋਈ ਆਇਆ ਦੂਜਾ ਸਹਾਇਕ ਕੱਲੂੰਗਾ। ਦੇਖਿਓ ਮੈਂ ਆਪਣੇ ਪਿਤਾ ਤੋਂ ਮੰਗਾਂਗਾ ਔਰ ਤੁਹਾਨੂੰ ਦੂਜਾ ਸਹਾਇਕ ਕੱਲੇਗਾ ਦੂਜਾ ਸਹਾਇਕ ਕੱਲੂਗਾ। ਭਾਵ ਪਹਿਲਾ ਸਹਾਇਕ ਸਾਡੇ ਲਈ ਪ੍ਰਭੂ ਯੇਸ਼ੂ ਮਸੀਹ ਆਇਆ ਉਹਨੇ ਸਾਨੂੰ ਸਾਡੇ ਪਾਪਾਂ ਤੋਂ ਨਜਾਤ ਕੀਤਾ ਆਜ਼ਾਦ ਕੀਤਾ। ਫਿਰ ਮੈਂ ਮਹਿਸੂਸ ਕਰਦਾ ਕਿ ਪਵਿੱਤਰ ਆਤਮਾ ਸਾਡੀ ਅਗਵਾਈ ਕਰਦਾ। ਅਗਵਾਈ ਕਰਨ ਤੋਂ ਮਤਲਬ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਇੱਦਾਂ ਦੇ ਸ਼ਖਸ ਬਾਰੇ ਸੋਚੋ ਇੱਕ ਇੱਦਾਂ ਦੇ ਬੰਦੇ ਦੀ ਪਿਕਚਰ ਆਪਣੇ ਦਿਮਾਗ ਦੇ ਵਿੱਚ ਲੈ ਕੇ ਆਵੋ ਜਿਹਦੀ ਤੁਸੀਂ ਮੰਨਦੇ ਹੋਵੋ ਜਿਹਦਾ ਕਹਿਣਾ ਤੁਸੀਂ ਅੱਜ ਤੱਕ ਮੋੜ ਦੇਣਾ ਹੋਵੋ। ਕੋਈ ਹੈਗਾ ਬੰਦਾ ਇੱਦਾਂ ਦਾ ਤੁਹਾਡੇ ਜ਼ਿਹਨ ਦੇ ਵਿੱਚ ਉਹਦਾ ਕਿ ਜਿਹਦਾ ਤੁਸੀਂ ਕਹਿਣਾ ਮੰਨਣਾ ਹੀ ਮੰਨਣਾ
ਉਹਦਾ ਕਹਿਣਾ ਨਹੀਂ ਤੁਸੀਂ ਅੱਜ ਤੱਕ ਮੋੜ ਸਕਦੇ, ਨਾ ਹੀ ਤੁਹਾਡਾ ਦਿਲ ਕਰਦਾ, ਚਾਹੇ ਤੁਹਾਡਾ ਕੰਮ ਕਰਦਾ ਉਸ ਕੰਮ ਕਰਨ ਨੂੰ, ਚਾਹੇ ਨਹੀਂ ਕੰਮ ਕਰਨ ਨੂੰ ਦਿਲ ਕਰਦਾ, ਪਰ ਤੁਸੀਂ ਉਹਦਾ ਕਹਿਣਾ ਮੰਨਦੇ ਆ। ਏਦਾਂ ਦਾ ਬੰਦਾ ਹੈਗਾ ਸਾਡੀ ਜ਼ਿੰਦਗੀ ਚ? ਹੁਣ ਉਸੇ ਹੀ ਤਰੀਕੇ ਦੇ ਨਾਲ ਉਸ ਬੰਦੇ ਦੀ ਥਾਂ ਅੱਜ ਪਵਿੱਤਰ ਆਤਮਾ ਨੂੰ ਵਟਾ ਦੋ, ਉਹ ਬੰਦੇ ਦੀ ਥਾਂ ਪਵਿੱਤਰ ਆਤਮਾ ਨੂੰ ਰੱਖ ਲਓ। ਪਵਿੱਤਰ ਆਤਮਾ ਕੀ ਕਰਦਾ ਆ? ਅਗਵਾਈ ਕਰਦਾ ਹੈ, ਸਾਡਾ ਸਹਾਇਕ ਆ ਤੇ ਇਹ ਸਾਡੀ ਅਗਵਾਈ ਕਰਦਾ। ਇਹ ਜਦੋਂ ਸਾਨੂੰ ਕੁਛ ਕਹਿਣਾ ਅਸੀਂ ਕਰ ਲੈਣਾ, ਇਹਨੇ ਜਦੋਂ ਸਾਨੂੰ ਕੁਛ ਕਹਿਣਾ ਤੇ ਅਸੀਂ ਕਰ ਲੈਣਾ। ਫਿਰ ਇਹਦਾ ਮਤਲਬ ਜਦੋਂ ਸਾਨੂੰ ਕੁਛ ਕਹੂਗਾ ਪਵਿੱਤਰ ਦੀ ਜ਼ਰੂਰਤ ਆ, ਫਿਰ ਮੈਂ ਦੇਖਦਾ ਇਹ ਆਪਣੇ ਭੇਤ ਬੰਦਿਆਂ ਦੇ ਉੱਤੇ ਖੋਲਦਾ। ਜੇ ਪਵਿੱਤਰ ਆਤਮਾ ਸਾਨੂੰ ਨਾ ਦਿੱਤਾ ਜਾਂਦਾ ਕਿ ਯੇਸ਼ੂ ਮਸੀਹ ਦੇਹਧਾਰੀ ਹੋ ਕੇ ਇਸ ਦੁਨੀਆਂ ਦੇ ਉੱਤੇ ਆਇਆ, ਸਾਨੂੰ ਕਦੀ ਵੀ ਪਤਾ ਨਹੀਂ ਸੀ ਚੱਲਣਾ। ਇਹ ਪਵਿੱਤਰ ਆਤਮਾ ਹੀ ਆ ਜਿਹਨੇ ਸਾਡੇ ਅੰਦਰ ਇਸ ਭੇਤ ਨੂੰ ਖੋਲ ਦਿੱਤਾ। ਨਹੀਂ ਤਾਂ ਕੀ ਏਦਾਂ ਦਾ ਹੋ ਗਿਆ, ਅਸੀਂ ਆਪਣੇ ਸਮਾਜ ਨੂੰ ਛੱਡ ਕੇ ਇੱਕ ਵੱਖਰੀ ਟੋਲੀ ਬਣਾਈ ਆ? ਨਹੀਂ ਤਾਂ ਕਿਹੜਾ ਇੱਕ ਏਦਾਂ ਦਾ ਜਜ਼ਬਾ ਸਾਨੂੰ ਦੇ ਦਿੱਤਾ ਗਿਆ ਕਿ ਅਸੀਂ ਲੋਕਾਂ ਦੀਆਂ ਗੱਲਾਂ ਵੀ ਸੁਣੀਆਂ ਤਾਂ ਵੀ ਏਦਾਂ ਨੂੰ ਚੱਲਦੇ ਰਹੇ? ਇੱਕ ਬੰਦੇ ਨੂੰ ਕਹਿੰਦੇ ਸੀ ਕਿ ਚੰਦਰਮਾ ਤੇ ਜਾਣਾ ਔਖੀ ਗੱਲ ਹੈ। ਇੱਕ ਕਹਾਣੀ ਮੈਂ ਸਾਰਿਆਂ ਨਾਲ ਸਾਂਝੀ ਕਰਦਾ। ਇੱਕ ਬੰਦਾ ਕਹਿੰਦਾ ਸੀ ਕਿ ਧਰਤੀ ਗੋਲ ਆ, ਧਰਤੀ ਅੰਡੇ ਵਰਗੀ ਆ। ਲੋਕਾਂ ਨੇ ਉਹਨਾਂ ਦੇ ਵਿੱਚੋਂ ਕਿੰਨੇ ਬੰਦੇ ਮਾਰਤੇ, ਕਹਿੰਦੇ ਲੈ ਕਮਲਾ ਹੋ ਗਿਆ, ਉਹਦੇ ਉੱਤੇ ਭੇਤ ਖੁੱਲਿਆ ਕਿ ਧਰਤੀ ਗੋਲ ਆ। ਉਹਦੇ ਉੱਤੇ ਭੇਤ ਖੁੱਲਿਆ ਸੀ ਕਿ ਧਰਤੀ ਗੋਲ ਆ। ਜਦੋਂ ਰਾਜੇ ਨੂੰ ਦੱਸਣ ਗਿਆ ਕਹਿੰਦਾ ਅਸੀਂ ਤਾਂ ਸਿੱਧੀ ਦੇਖਦੇ ਹਾਂ। ਰਾਜਾ ਕੀ ਕਹਿੰਦਾ? ਅਸੀਂ ਤਾਂ ਸਿੱਧੀ ਦੇਖਦੇ ਹਾਂ। ਕਹਿੰਦਾ ਮਾਰ ਦੋ ਝੂਠ ਬੋਲਦਾ। ਅੱਜ ਸਾਇੰਸਦਾਨ ਕੀ ਕਹਿੰਦੇ ਆ? ਧਰਤੀ ਗੋਲ ਆ। ਉਦੋਂ ਉਹ ਰਾਜੇ ਨੇ ਬੰਦੇ ਮਾਰਤੇ। ਇਸ ਕਰਕੇ ਸਾਨੂੰ, ਅਸੀਂ ਇੰਨੇ ਸਿਆਣੇ ਨਹੀਂ ਕਿ ਸਾਡੀ ਆਪਣੀ ਬੁੱਧ ਦੇ ਨਾਲ ਅਸੀਂ ਚੱਲ ਸਕੀਏ। ਸਾਡੇ ਕੋਲ ਇੰਨਾ ਤਕੜਾ ਅਕਲ ਹੈ ਨਹੀਂ ਕਿ ਅਸੀਂ ਆਪਣੇ ਵੱਲੋਂ ਕੁਛ ਕਰ ਸਕੀਏ। ਜੇ ਅਸੀਂ ਇੰਨੇ ਹੀ ਸਿਆਣੇ ਹੁੰਦੇ ਤੇ ਅੱਜ ਤਾਂ ਮੈਂ ਕਹਿੰਦਾ ਸਾਡੇ ਕੋਲ ਆਪਣੇ ਘਰ ਹੋਣੇ ਸੀ, ਅਸੀਂ ਕਿਰਾਏ ਦੇ ਮਨ ਮਕਾਨਾਂ ਤੇ ਕਿਸੇ ਨੇ ਨਹੀਂ ਸੀ ਰਹਿਣਾ। ਸਾਡੇ ਕੋਲ ਨੌਕਰ ਚਾਕਰ ਹੋਣੇ ਸੀ, ਸਾਡੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਹੋਣੀਆਂ ਸੀ, ਸਾਡੇ ਕੋਲ ਆਪਣੇ ਪ੍ਰਾਈਵੇਟ ਜੈੱਟ ਹੋਣੇ ਸੀ। ਅਸੀਂ ਆਪਣਾ ਦੇਸ਼ ਛੱਡ ਕੇ ਇੱਥੇ ਨਹੀਂ ਸੀ ਆਉਣਾ, ਅਸੀਂ ਉੱਥੇ ਹੀ ਬੜੇ ਤਕੜੇ ਹੋਣਾ ਸੀ, ਹਨਾ। ਇਹਦਾ ਮਤਲਬ ਸਾਡੇ ਕੋਲ ਬੁੱਧ ਦਾ ਘਾਟਾ। ਪ੍ਰਭੂ ਯੇਸ਼ੂ ਮਸੀਹ ਦੇ ਵਚਨ ਵਿੱਚ ਲਿਖਿਆ ਕਹਿੰਦਾ ਜਿਹਦੇ ਕੋਲ ਬੁੱਧ ਦਾ ਘਾਟਾ ਮੇਰੇ ਕੋਲੋਂ ਮੰਗੇ ਤੇ ਮੈਂ ਉਹਨੂੰ ਬਿਨ ਲੰਬਿਆ ਦਿੰਦਾ। ਮੈਂ ਪਿਛਲੇ ਦਿਨੀ ਪ੍ਰਾਰਥਨਾ ਕਰਦਾ ਸੀ ਤੇ ਜਦੋਂ ਪ੍ਰਾਰਥਨਾ ਕਰਦਾ ਸੀ ਤੇ ਮੈਨੂੰ ਏਦਾਂ ਦਾ ਅਭਿਆਸ ਹੁੰਦਾ ਸੀ ਕਿ ਮੈਂ ਪ੍ਰਭੂ ਯੇਸ਼ੂ ਮਸੀਹ ਨੂੰ ਦੇਖ ਰਿਹਾ ਤੇ ਪਵਿੱਤਰ ਆਤਮਾ ਮੇਰੇ ਅੰਦਰ ਗੱਲਾਂ ਕਰਦਾ ਸੀ ਤੇ ਪਵਿੱਤਰ ਆਤਮਾ ਮੈਨੂੰ ਏਦਾਂ ਸਿਖਾਉਂਦਾ ਸੀ ਕਹਿੰਦਾ ਕਿਸੇ ਮਨੁੱਖ ਵਰਗਾ ਨਾ ਬਣ, ਕਹਿੰਦਾ ਕਿਸੇ ਮਨੁੱਖ ਦੀ ਰੀਸ ਨਾ ਕਰ, ਕਹਿੰਦਾ ਦੇਖ ਯੇਸ਼ੂ ਮਸੀਹ ਵੱਲ ਦੇਖ, ਉਹਦੇ ਵਰਗਾ ਬਣ, ਕਹਿੰਦਾ ਉਹਦੀ ਸੂਰਤ ਦੇ ਉੱਤੇ ਢਲ, ਕਹਿੰਦਾ ਮਨੁੱਖ ਦੇ ਵਰਗਾ ਬਣਨਾ ਨਾ ਚਾਹ। ਮੈਂ ਕਿਹਾ ਠੀਕ ਆ, ਮੈਂ ਮਨੁੱਖ ਵਰਗਾ ਨਹੀਂ ਬਣਨਾ, ਜਦੋਂ ਵੀ ਮੈਂ ਕੋਈ ਕੰਮ ਕਰਨਾ ਮੈਂ ਯੇਸ਼ੂ ਮਸੀਹ ਦੀ ਸੂਰਤ ਦੇ ਉੱਤੇ ਢਾਲਣਾ, ਮੈਂ ਯੇਸ਼ੂ ਮਸੀਹ ਵਰਗਾ ਬਣਨ ਦੀ ਕੋਸ਼ਿਸ਼ ਕਰਨੀ ਆ, ਜਿੱਦਾਂ ਦੇ ਉਹਦੇ ਕੰਮ ਸੀ ਮੈਂ ਵੀ ਉੱਦਾਂ ਦਾ ਕਰਨ ਦੀ ਕੋਸ਼ਿਸ਼ ਕਰਨੀ ਆ। ਮੈਂ ਕਿਹਾ ਮੈਨੂੰ ਪਵਿੱਤਰ ਆਤਮਾ ਇਹ ਹੀ ਸਿਖਾਉਂਦਾ। ਤੇ ਮੈਂ ਜਦੋਂ ਹਨਾ ਬਾਹਰ ਗਿਆ, ਅਸੀਂ ਚਰਚ ਦੇ ਮੀਟਿੰਗ ਕਰਨੀ ਆ ਆਪਾਂ, ਤੇ ਉਹਦੇ ਲਈ ਮੈਂ ਥਾਂ ਲੱਭਦਾ ਸੀਗਾ ਵੀ ਅਸੀਂ ਕ੍ਰਿਸਮਸ ਪਾਰਟੀ ਕਿੱਥੇ ਕਰੀਏ, ਤੇ ਇੱਕ ਮੈਂ ਪਾਸਟਰ ਨੂੰ ਬੁਲਾਇਆ ਸੀ 4 ਵਜੇ ਨਾਲ, ਉਹ ਆ ਗਿਆ ਉੱਥੇ ਤੇ ਮੈਂ ਇੱਥੇ ਅਸੀਂ ਸਹਿਰ ਸੁਭਾਈ ਗੱਲਾਂ ਕਰਦੇ ਸੀਗੇ। ਮੈਂ ਕਿਹਾ ਹਨਾ ਮੇਰੇ ਮੂੰਹ ਦੇ ਵਿੱਚੋਂ ਉਹੀ ਚੀਜ਼ਾਂ ਪਰਮੇਸ਼ੁਰ ਨੇ ਕਢਾਤੀਆਂ। ਮੈਂ ਕਿਹਾ ਸਾਨੂੰ ਕਿਸੇ ਮਨੁੱਖ ਵਰਗਾ ਨਹੀਂ ਬਣਨਾ ਚਾਹੀਦਾ, ਸਾਨੂੰ ਕਿਸੇ ਪਾਦਰੀ ਦੀ ਰੀਸ ਨਹੀਂ ਕਰਨੀ ਚਾਹੀਦੀ। ਮੈਂ ਕਿਹਾ ਜੋ ਪਵਿੱਤਰ ਆਤਮਾ ਸਾਨੂੰ ਸਿਖਾਉਂਦਾ ਉਹੀ ਆਪਣੀ ਕਲੀਸੀਆ ਨੂੰ ਦੇਣਾ ਚਾਹੀਦਾ ਆ, ਉਹੀ ਖੁਰਾਕ ਦੇਣੀ ਚਾਹੀਦੀ ਜਿਹੜੀ ਪਵਿੱਤਰ ਆਤਮਾ ਨੇ ਇਹਨਾਂ ਦੇ ਲਈ ਦਿੱਤੀ ਆ। ਉਹ ਕਹਿੰਦਾ, ਉਹਦਾ ਮੂੰਹ ਉੱਡ ਗਿਆ, ਕਹਿੰਦਾ ਤੂੰ ਕੀ ਕਹੀ ਜਾਂਦਾ ਆ? ਮੈਂ ਕਿਹਾ ਮੈਂ ਠੀਕ ਹੀ ਕਹਿੰਦਾ, ਕੁਛ ਗਲਤ ਕਹਿਤਾ? ਕਹਿੰਦਾ ਨਹੀਂ ਨਹੀਂ,
ਕਹਿੰਦਾ ਜਿਹੜੇ ਤੇਰੇ ਅੱਖਰ ਆ ਕਹਿੰਦਾ ਮੇਰੇ ਦਿਮਾਗ ਦੇ ਵਿੱਚ ਇਦਾਂ ਵੱਜੇ ਜਿੱਦਾਂ ਥੋੜਾ ਵੱਜਦਾ ਆ। ਮੈਂ ਕਿਹਾ ਇਦਾਂ ਕਾਹਤੋਂ? ਕਹਿੰਦਾ ਹਨਾ ਮੈਂ ਇੱਕ ਪਾਦਰੀ ਨੂੰ ਕਹਿੰਦਾ ਫਾਲੋ ਕਰਦਾ ਸੀ ਜਿਹੜੇ ਕਹਿੰਦਾ ਉਹਦੇ ਸਰਮਨ ਸੀਗੇ ਕਹਿੰਦਾ ਉਹੀ ਮੈਂ ਕਾਪੀ ਕਰਕੇ ਕਲੀਸੀਆ ਨੂੰ ਸੁਣਾਈ ਜਾਂਦਾ ਸੀ। ਕਹਿੰਦਾ ਜਿਹੜੇ ਚਰਚ ਨੂੰ ਲੋਕੀ ਆਉਂਦੇ ਸੀ ਉਹਨਾਂ ਨੂੰ ਕਾਪੀ ਕਰਕੇ ਉਹਨਾਂ ਨੂੰ ਸੁਣਾਉਂਦਾ ਸੀ, ਕਹਿੰਦਾ ਮੈਂ ਉਹਨਾਂ ਨੂੰ ਫਾਲੋ ਕਰਦਾ ਸੀ। ਪੜਦਾ ਬੰਦ ਕਰਿਓ ਕੋਈ ਪਿੱਛੇ ਪਲੀਜ਼, ਡਿਸਟਰਬੈਂਸ। ਤੇ ਕਹਿੰਦਾ ਫਿਰ ਮੈਂ ਕਹਿੰਦਾ ਜਦੋਂ ਇੱਦੀ ਕਰੀ ਜਾਂਦਾ ਸੀ ਇੱਦੀ ਕਰਦਾ ਸੀਗਾ ਮੈਂ ਕਿਹਾ ਫਿਰ ਤੇਰੀ ਚਰਚ ਦੀ ਗਰੋਥ ਹੋਈ? ਕਹਿੰਦਾ ਨਹੀਂ। ਮੈਂ ਕਿਹਾ ਇਸੇ ਕਰਕੇ ਨਹੀਂ ਹੋਈ ਕਿਉਂਕਿ ਤੂੰ ਮੈਂ ਕਿਹਾ ਪਾਦਰੀ ਨੂੰ ਫਾਲੋ ਕਰਦਾ ਸੀ, ਮੈਂ ਕਿਹਾ ਹੁਣ ਯੇਸ਼ੂ ਮਸੀਹ ਨੂੰ ਕਰੀ ਦੇਖੀ ਹੁੰਦੀ। ਕਈ ਵੇਲੇ ਅਸੀਂ ਕੀ ਕਰਦੇ ਹਾਂ, ਕਿਸੇ ਮਨੁੱਖ ਵਰਗੇ ਬਣਨ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੇ ਸਾਡੇ ਆਈਡਲਸ ਹੁੰਦੇ ਆ ਅਸੀਂ ਉਹਨਾਂ ਆਈਡਲਸ ਦੇ ਵਰਗੇ ਬਣਨਾ ਚਾਹੁੰਦੇ ਹਾਂ, ਜਿਹਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਮਨੁੱਖ ਸਮਝਦੇ ਹਾਂ ਅਸੀਂ ਉਹਨਾਂ ਦੇ ਵਰਗੇ ਹੀ ਬਣਨਾ ਚਾਹੁੰਦੇ ਹਾਂ। ਮੈਂ ਇੱਦਾਂ ਨਹੀਂ ਕਹਿੰਦਾ ਕਿ ਉਹਨਾਂ ਦੀ ਇੱਜ਼ਤ ਨਾ ਕਰੋ, ਪਰ ਉਹਨਾਂ ਵਰਗੇ ਬਣਨੇ ਨਾ ਚਾਹੋ। ਜਿਹੜਾ ਤੋੜਾ ਤੁਹਾਨੂੰ ਦਿੱਤਾ ਗਿਆ ਤੁਸੀਂ ਉਹਦੇ ਉੱਤੇ ਕੰਮ ਕਰਨਾ। ਹੁਣ ਮੈਨੂੰ ਪ੍ਰਚਾਰ ਦਾ ਦਿੱਤਾ ਗਿਆ ਤੇ ਮੈਂ ਪ੍ਰਚਾਰ ਕਰਨਾ, ਕਿਸੇ ਨੂੰ ਹੋ ਸਕਦਾ ਇੱਥੋਂ ਚੰਗਿਆਈ ਦਾ ਦਿੱਤਾ ਗਿਆ ਹੋਵੇ, ਲੋਕਾਂ ਦੇ ਹੱਥ ਰੱਖੇ ਤੇ ਚੰਗੇ ਕਰ ਦੇਵੇ, ਉਹਨੂੰ ਚੰਗਿਆਈ ਦਾ ਹੀ ਕਰਨਾ ਚਾਹੀਦਾ ਆ। ਹਰੇਕ ਬੰਦੇ ਨੂੰ ਅੱਡ ਅੱਡ ਗਿਫਟ ਦਿੱਤੇ ਗਏ ਆ, ਹਰੇਕ ਬੰਦੇ ਨੂੰ ਪਰਮੇਸ਼ੁਰ ਨੇ ਚੁਣਿਆ ਆ, ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਵੱਖੋ ਵੱਖਰੀ ਇੱਕ ਦੂਸਰੇ ਨਾਲੋਂ ਯੋਜਨਾ ਰੱਖੀ ਆ। ਇਹ ਯੋਜਨਾ ਸਾਡੇ ਉੱਤੇ ਉਨਾ ਚਿਰ ਭੇਤਜਾਰ ਨਹੀਂ ਹੁੰਦਾ ਜਿੰਨਾ ਚਿਰ ਪਵਿੱਤਰ ਆਤਮਾ ਸਾਡੇ ਅੰਦਰ ਆਣਾ ਜਾਵੇ। ਜਦੋਂ ਆਪਾਂ ਪਵਿੱਤਰ ਆਤਮਾ ਕਹਿੰਦੇ ਆ ਭਾਵ ਪਵਿੱਤਰ